हाँ जी वीर जी, सारा वीर सत श्रीकाल जी। संदीप डेयरी फार्म तुहाडा बहुत बहुत वेलकम है जी। वीर जी, अज अपनी विजिट हैगी आ पिंड बठे भैणी, जिला तरन तारण, पहला तहसील पट्टी, गुरसेवक सिंह कोल आ चुके जी। अज फिर आप अज का वीर उन्हें नाती कराई पई है जी, गावं दिखाने लगे तुहानूं इहो जिहां जिहड़ा कंपीटीशन लड़न वालियां भी गावं, 40-40 लीटर रिकॉर्ड वाले गावं वीर उन्हां कोल, ठीक है जी। दूजे तीजे सूए त्या हुण वीर ने गलबात करिए किन्ने प्राइस की है ते की मिलक रकोड़ा। उस तो पहले वीर जी रिक्वेस्ट हुंदी हर तरह कि इत्थे आ के दो टाइम की चॉइस जरूर करो, पास करो, पूरी तसली ने खरीदो। वार वीर जी एक बेनती कर देना तुहाडे अगे, चॉइस करके लैके जाया जी, जिहड़ा गबड़ बधू पास करे। भाई चीज़ां महंगीआं हुंदीआं जी, ठीक है जी, तुसीं बाद दिक्कत हुंदी, तुहानूं सानूं वी दिक्कत आउंदी आ, इस करके आपदे इत्थे चॉइस करके लैके जाओ। वीडियो में वो शेयर कर दिया करो वीर जी, लाइक भी कर दिया करो, कमेंट भी कर दिया करो सोहने सोहने, ठीक है जी। क्योंकि कमेंट नहीं आप बंद किए, कमेंट ऑन ही किए आ, कमेंट सोहना करो, ठीक है जी। हम वीर ने गलबात करिए, सत श्री अकाल संदीप जी, हो सुनाओ की हाल। बहुत बहुत आ स्वागत है जी साढ़े को, और दूर नेड़े भैन भरा वीडियो देखने वाले का सारे प्यार भरी सत श्री अकाल, बहुत बहुत धन्यवाद सारे भरावों का जो प्यार। बस ठीक है संदीप जी, तुम ਚਾਲੀ ਕਿਲੋ ਦੁੱਧ ਆ ਗਾਂ ਦਿੰਦੀ ਆ, ਠੀਕ ਆ। ਜਿਹੜੀ ਉਹ ਪਰਲੀ ਸਾਈਡ ਦੇ ਵੱਛੀ ਖੜੀ ਹੋਈ ਆ, ਹਾਂਜੀ ਹਾਂਜੀ, ਉਹਨੇ 42-43 ਕਿਲੋ ਪਹਿਲੇ ਸੂਏ ਦੁੱਧ ਦਿੱਤਾ ਜੀ। 42-43 ਕਿਲੋ ਜੀ ਵੀ, ਠੀਕ ਹੈ ਜੀ, ਹਾਂਜੀ। ਕਰੀ ਸ਼ੁਰੂ ਫਿਰ ਜੀ, ਹਾਂਜੀ ਜਬਰ ਦੱਸੋ। ਹੈਲੋ, ਇਹ ਸੰਦੀਪ ਜੀ ਤੀਸਰਾ ਸੂਆ, ਅਜੋ ਅੱਗੇ ਆ ਜਾ ਬੀਤੀ। ਅੱਛਾ, ਤੀਸਰਾ ਸੂਆ, ਠੀਕ ਜੀ, ਠੀਕ ਆ। ਤੇ ਇਹ ਵੱਛੀ ਬਹੁਤ ਚੰਗੀ ਗਾਏਗੀ, ਜਾਣੀ ਕਿ ਇਹਨੂੰ ਹੁਣ ਸੈਕਸ ਸੀਮਨ ਲੱਗਾ ਆ, ਗੱਬਣਾ ਹੈ ਜੀ, ਗੱਬਣਾ, ਠੀਕ ਆ। ਖੋਲੀ ਸੇ ਪਾਈ ਖੋਲੋ ਮੜੀ, ਖੋਲੋ ਭਾਈ, ਖੋਲੋ ਆਜੋ, ਠੀਕ ਹੈ। ਹਾਂ ਲੈ ਵੇ ਦਿਖਾਓ ਜੀ ਮੜਾ ਜਾ, ਦੇਖੋ ਤੀਸਰਾ ਸੂਆ ਜੀ, आ देखो जी, देखो थाले वा, देखो देखो लड़ भी संदीप जी दो लै जे चार तो भाजी किन्ना फिर दूध करूगी तोड़े थाले जी। देखो जी, मैं तो कहना कोई सामने वाला बंदा हो तो 40 किलो दूध वज गाने दे देना, ठीक है जी, ठीक है। आ देखो जी, घुमा लो भाजी, घुमा लो, बहुत बड़ा लेवा तो रिकॉर्ड वाली गां जी पूरी, ठीक है जी। देखो आ देखो वड्डी बैड़ा पूरी, देखो लेवा, देखो जी गां दा, चंगे इंपोर्टेंट सीमन की आप है खुद, ठीक है, इंपोर्टेंट ही सीमन इन गाड़ी जिहड़ा लगा हुआ, ठीक है जी। आप ये गल कहने कि वह बंदा कोई 40 किलो दुध मन के कोई झूठ ना मने इस गल का, ये 40 किलो दुध बड़े तरीके नाल देंदियां ने, साइलेज खांदियां ने, चंगी फीड खांदियां ने, मशीनां दे उपर चवाई हुंदी है, उस अकॉर्डिंग 40 किलो दिंदियां ने, ठीक है जी। हाथ चवाई दे नाल 5-6 किलो का हर गां फर्क पा जांदे, ठीक है जी, ते नॉर्मल सांभ दा भी पा जांदी आ, खुले फिरन नाल एक वातावरण ओह जिहा भालदियां ने जिहो जिहे आईआं ने, तुहाडा मतलब गां लै के जावे खुली छड्डे, खुली छड्डे इहनूं फार्म तरीके नाल, जिद्दां फार्म वाला बंदा रखदा उवें ही रखे, ते 40 किलो दुद्ध गां। मैं गल तुहाडी सही बंदी जिहनूं बन्न के रखांगे आपां जी, ते दुद्ध दा फर्क तां पाऊगा ना जी, ते लिसपुणा भी आऊगा, आऊगा जी, हैना जी। नहीं लिसपुणा यानी कि इक कह दिंदे ना कि इह संदीप जी जिहड़ी ਆਪਾਂ ਕਹਿ ਦਈਏ ਕਿ ਕੀ ਭੈਣ ਭਰਾ ਵੇਖਣ ਵਾਲੇ ਕਹਿਣਗੇ ਗਾਂ ਲਿੱਸੀ ਆ, ਹਾਂਜੀ ਹਾਂਜੀ, ਤੇ ਇਹ ਗਾਂ ਲਿੱਸੀ ਨਹੀਂ ਗੀ, ਲਿੱਸੀ ਨੂੰ ਵੈਸੇ ਗੱਲ ਕਰਦੇ ਆਪਾਂ, ਦੁੱਧ ਵਾਲਾ ਪਸ਼ੂ ਆ, ਇਹਨੂੰ ਡਾਇਟ ਹੀ ਉਸ ਹਿਸਾਬ ਨਾਲ ਦਿੱਤੀ ਆ ਕਿ ਇਹਦਾ ਜਿਹੜਾ ਸਟਰਕਚਰ ਆ ਨਾ, ਠੀਕ ਆ, ਉਹ ਮੀਡੀਅਮ ਰਵੇ ਕਿ ਜਿਆਦਾ ਮੋਟੀ ਨਾ ਹੋ ਸਕੇ, ਮੋਟਾ ਹੋਣ ਕਾਰਨ ਡੰਗਰ ਦੁੱਧ ਬੜਾ ਘੱਟ ਦਿੰਦਾ, ਅੱਛਾ ਘੱਟ ਦਿੰਦਾ ਜੀ, ਚਲੋ ਤੇ ਬਾਜੀ ਫਿਰ ਇਹਦੀ ਕੀਮਤ, ਇਹਦੀ ਕੀਮਤ ਬਿਲਕੁਲ ਜਾਇਜ਼ ਜੀ, 85,000 ਰੁਪਏ, ਉਹਦੇ ਮਾਨਦਰ ਕਿਨੇ ਕਰੋਗੇ, 80 ਦੀ ਦੇ ਦੇਵਾਂਗੇ ਜੀ, 5,000 ਰੁਪਏ ਮਾਨਦਰ, ਉਹਦੇ ਵੀ ਛੋੜ ਕਰ ਦਾਂਗੇ ਤੁਹਾਨੂੰ 80,000 ਰੁਪਏ, ਠੀਕ ਆ ਜੀ, ਆ ਜੀ ਇਧਰ ਆ ਜੀ। ਇਹ ਵੀ ਸੰਦੀਪ ਜੀ ਦੂਸਰਾ ਸੂਆ, ਹਾਂਜੀ, ਦੁੱਧ ਵੱਛੀ ਨੇ ਪਹਿਲੇ ਸੂਏ 30 ਕਿਲੋ ਦਿੱਤਾ, 30 ਕਿਲੋ ਜੀ ਜੀ, ਇਹਦਾ ਵੀ ਥਾਂ ਲੈ ਵਾ ਦਿਖਾਓ, ਹਾਂਜੀ, ਇਹ ਵੱਛੀ 10 ਦਿਨ ਲੈ ਜਾਏਗੀ, ਹਾਂਜੀ, ਠੀਕ ਆ ਜੀ, ਆ ਦੇਖੋ ਜੀ, ਇਹ ਵੀ ਬੜੇ ਚੰਗੇ ਫਾਰਮ ਦੀ ਆ, ਠੀਕ ਹੈ ਜੀ, ਇੱਕੇ ਫਾਰਮ ਦਾ ਮਾਲ ਆਪਣਾ ਪਰਚੇਜ਼ ਕੀਤਾ ਜੀ, ਅੱਛਾ ਠੀਕ ਹੈ ਜੀ ਜੀ, ਹਾਂਜੀ, ਆ ਦੇਖੋ ਖੋਲੋ ਬਾਈ ਜੀ ਨੂੰ ਵੀ, ਦੇਖੋ ਜੀ ਬੈੜ ਵੀ ਬੜੀ ਸੋਹਣੀ ਆ, ਬਰੀਡ ਵੇਖੋ ਬੈੜ ਦੇ, 6 ਦਿਨ ਦਾ ਦੂਜਾ ਸੂਆ ਹੈ, ਦੂਜਾ ਸੂਆ ਜੀ, ਲੰਮੀ ਤੋਰ ਦਾ ਜੀ, ਤੇ ਆ ਦੇਖੋ ਜੀ ਬੈੜ, ਦੇਖੋ ਕਲਰ ਵੇਖੋ ਜੀ ਕਿੱਡਾ ਸੋਹਣਾ, ਦੇਖੋ ਆ ਦੇਖੋ ਜੀ,
बस रूह खुश करती भाई उन्हें गावं लिया लिया के कहते होंगे भाई उन्हें कि गावं लै गया यह लै गई चंगे चंगे रिकॉर्ड वाली भाई जी बहरला कोई आर्डर उर्डर हाँ जी भाई जी बहरला ऑर्डर बस 20 तरीक तो ऑर्डर ही ऑर्डर ठीक है अकॉर्डिंग ही माल लै रहे हैं हाँ जी हाँ जी बाकी कोई भैन भरा इतने भी शकीन होंगे पैसे लाने वाला बिल्कुल जी बिल्कुल बड़ी बंद जिन्होंने मान लो कि पिछले महामारी ਦੇ ਵਿੱਚੋਂ ਕੱਪ ਬਚਾਈਆਂ ਨੇ ਹਾਂਜੀ ਹਾਂਜੀ ਇਹ ਮਿਹਨਤ ਰੰਗ ਦੇ ਆਈ ਆ ਜੀ ਵੇਖੋ ਠੀਕ ਹੈ ਜੀ ਗੱਡਾਂ ਪਾਲੀਆਂ ਕੀਤੀਆਂ ਹਾਂਜੀ ਜੀ ਤੇ ਇਹ ਭਾਈ ਜੀ ਫਿਰ ਇਹਦਾ ਸੰਦੀਪ ਜੀ 42 43 ਕਿਲੋ ਪਹਿਲੇ ਸੂਏ ਦਾ ਦੁੱਧ ਦਿੱਤਾ ਅੱਛਾ 42 ਤੋਂ ਪਹਿਲੇ ਸੂਏ ਦਾ ਠੀਕ ਆ ਠੀਕ ਹੈ ਜੀ ਐ ਕਿ ਦੂਜਾ ਸੂਆ ਜੀ ਐ ਕਿ ਦੂਜਾ ਸੂਆ ਹੈ ਦੂਜਾ ਸੂਆ ਜੀ 42 ਤਰੀਕ ਇਹਨੂੰ 6 ਦਿਨ ਵਹਿੜ ਵੇਖੋ ਵੇਲ ਕਿੱਡੀ ਲੰਮੀ ਤੁਰੋ ਜੀ ਇਹਨੂੰ ਵੀ ਆ ਦੇਖੋ ਦੇਖੋ ਸੰਦੀਪ ਜੀ ਜੇ ਬੱਚੀ ਲੈ ਜੇ 4 ਦਿਨ ਬੱਚੀ ਲੈ ਜੇ 5 ਦਿਨ ਹਾਂਜੀ ਠੀਕ ਹੈ ਜੀ ਮੈਂ ਅਗਲੇ ਬਸ ਇਹ ਗਾਈ ਮੰਨ ਲਓ ਅੱਜ ਸਾਨੂੰ ਥੋੜਾ ਜਿਹਾ ਸਾਡਾ ਬਾਹਰ ਦਾ ਕੰਮ ਅਜੇ ਖੁੱਲਾ ਨੀ 20 ਤਰੀਕ ਤੋਂ ਖੁੱਲ ਜਾ ਰਿਹਾ ਤੇ ਬਾਕੀ ਜੇ ਉਸ ਕੰਮ ਦੇ ਵਿੱਚ ਹੁੰਦੀ ਤਾਂ 1.5 ਲੱਖ ਦੀ ਗਾਈ ਅਸੀਂ ਪਿੱਛੋਂ ਪਰਚੇਜ ਕਰ ਲੈਂਦੇ ਆਪ ਖੁਦ ਲੈ ਲਈਦੀ ਆ ਕਿਉਂਕਿ ਇਹ ਵਿਕਦਾ ਮਾ ਠੀਕ ਹੈ ਜੀ ਇਹਦੀ ਬਿਊਟੀ ਵੇਖੋ ਕਿਵੇਂ ਦੀ ਹੈ ਇੱਕ ਫੇਰ ਦਿਖਾ ਦਿਓ ਠੀਕ ਆ ਫੇਸ ਕੁਆਲਿਟੀ ਦਿਖਾਓ ਜੀ ਦੇਖੋ ਦੇਖੋ ਫੇਸ ਕੁਆਲਿਟੀ ਦਿਖਾਓ ਹਾਂਜੀ ਹਾਂ ਚਲੋ ਔਰ ਕਮੈਂਟ ਵੀਰ ਜੋ ਮਰਜ਼ੀ ਕੋਈ ਕਰੇ ਸਾਨੂੰ ਪਤਾ ਸਾਡਾ ਮਾਲ ਕਿਵੇਂ ਦਾ ਬਿਲਕੁਲ ਜੀ ਬਿਲਕੁਲ ਕੀਮਤ ਨਾਲ ਆਇਆ ਹੋਇਆ ਠੀਕ ਹੈ ਜੀ ਆ ਜੀ ਜਰਸੀ ਫਿਰ ਲਿਆਂਦੀ ਯਾਰ ਕੀ ਜਰਸੀ ਦੇ ਪਾਸੇ ਆਓ ਹਾਂਜੀ ਆ ਜਾਓ ਇਹ ਸੁਣੀ ਜੀ ਜਰਸੀ ਇਹ ਵੀ ਫਾਰਮ ਦੀ ਹੈ ਅੱਛਾ ਇਹ ਵੀ ਫਾਰਮ ਦੀ ਆ ਇਹ ਵੀ ਫਾਰਮ ਦੀ ਜਰਸੀ ਹੈ ਠੀਕ ਆ ਇਹ ਕੱਲ ਜਦੋਂ ਆਪਣੇ ਕੋਲ ਆਈ ਹੈ ਨਾ ਹਾਂਜੀ ਹਾਂਜੀ ਆਉਂਦੇ ਸਮੇਂ ਥੋੜਾ ਜਿਹਾ ਰੱਸਾ ਰੁਸਾ ਪਾਉਣ ਕਾਰਨ ਇਹ ਬੱਚਾ ਦੇ ਦਿੰਦੀਆਂ ਨੇ ਕਈ ਦਿਲ ਨਹੀਂ ਲਾਉਂਦੀਆਂ ਹਾਂਜੀ ਇਹਨੇ ਬੱਚੀ ਦਿੱਤੀ ਹੈ ਬੜੀ ਚੰਗੀ ਬੱਚੀ ਆਈ ਹੈ ਜੀ ਹਾਂਜੀ ਬੱਚੀ ਦਿੱਤੀ ਹੈ ਜਰਸੀ ਨੇ ਜਰਸੀ ਲੱਸੀ ਬਹੁਤ ਸੋਹਣੀ ਹੈ ਠੀਕ ਹੈ ਜੀ थाना ठीक है हाथ पाओ हाथ खुद अंदर जाना चाहिए अच्छा डेला बहुत मोटा अच्छा जी जी हिमाचल की जर्सी है कलर भी फर्क आना मोटा है आना मोटा डूंग देखो कि गला नोट कर लेने जी ये काम आनी है सारे ठीक है जी आ देखो देखो ठीक
ठीक है, चंगी वैड है जी, सोहनी वैड है बोला ही है जी, ये भी खोलो भाई जी, देखो जी भी बैठ बहुत सोहनी है, बच्ची मगर जी नहीं बच्चा है, बच्चा मगर आ गया जी, देखो चंगे रिकॉर्ड वाले बैठ है जी, देखो फिलहाल बिलकुल जी आखो ले चलो उ ले चलो जी गाहक वापस ना मुड़े जे जिहड़ी मर्जी बैट लै जाए जे 40 किलो लीटर लैनी है मतलब की 20 लीटर लैनी है सारी लै जाए जे सब मिल गईयां जर्सी भी मिलूगी कि आप दी केयर दे साथ नु हाथ पायो बिल्कुल जी जिन्ने के बाद ना ये के सारा धोखा हां जी हां सही गल है ये नॉर्मल चीजा नु ये नॉर्मल डाइट ते भी दूध दे देणगी ते नॉर्मल बंदे दे घर भी दूध दे देणगी सही गल है ठीक है जी हां जी जिहड़ी वड्डी गां ओ नॉर्मल शाम ते दूध नहीं दे सकदी नहीं जी मुल भी चंगा गांदा फिर देखने वाले समझ च नहीं आउंदी गल बहुत सोहनी है जी शैंपू दी पुड़ियां मेहनत करनी पीड़ी चमका चमकी बंद वगा लेंगे मेन खिची जाना छड़ ढिली कोई गल दो दंद आई है जी देख लो दो दंद बैठा जी वाह जी ठीक है जी बिल्कुल जी तोरो लम्मी जी नूं भी आ देखो जी आ देखो जी 10-12 दिन बैठ संदीप जी बिल्कुल जी नसल बहुत सोहनी है जी आ जाओ भी जी आ जाओ देखो 10-12 दिन डिलीवरी दे विच लै जाऊगी है ना जी ठीक है जी देखो हुण बड़ा चंगा लगा जी चलो ठीक है जी हाँ जी भाजी फिर यदि कीमत यदि कीमत तो संदीप जी उन्होंने गाइया नो घट नहीं गई पर मैं घट दे दाँगा हाँ जी यदा मुल करा 95,000 रुपया पर यस नो 87,000 की 87,000 जी 2,000 मान देंगे 85,000 दे देंगे 85,000 छोटी जी एक बेनती कर रही है कि ये साइलेंट ही पली आ हाँ जी जे ये पहला तो जो मान लो जो ठीक है जी ठीक है हाँ जी जे आप 85,000 जाइए ना जी पहला किसी ने आप अगे भी कह चुके हैं रिपीट किया पहला तो चंगा इन दुध पिलाया गया फिर चंगा इन साइलेज फिर चंगी फीड दी फिर तैयार हुई है तो जो उस तरीके हिसाब ला के चली तो कीमत नहीं दे सकते पालन की कीमत नहीं हैगी फार्मर इस टाइम मर रहा अस कह रहे क्योंकि बड़िया मुश्किल आ रही ने साइलेज लेना फीड लेनी बड़े करते ने करके यहोजे जानवर सेल कर रहे नहीं तो कुछ नहीं करता ठीक है जी हाँ जी ਇਹ ਦੂਸਰਾ ਸੂਆ ਸੰਦੀਪ ਜੀ ਸੂਈ ਹੈ ਜੀ ਸੂਈ ਹੈ ਕੱਲ ਰਾਤ 12 ਵਜੇ ਅੱਛਾ ਕੱਲ ਰਾਤ ਹੀ ਸੂਈ ਹੈ ਇਹਨੇ ਬੱਚੇ ਨੂੰ ਜਨਮ ਦਿੱਤਾ ਠੀਕ ਹੈ ਠੀਕ ਹੈ ਜੀ ਦੁੱਧ ਵਾਲੀ ਗਾਂ ਵਾ ਦੁੱਧ ਇਹ ਵੀ 30 ਤੋਂ ਪਲੱਸ ਚੱਲੇਗੀ ਚਲੋ ਖੋਲੋ ਜੀ ਖੋਲ ਦੇ ਨਿੱਗਰ ਵੈੜ ਹੈ ਜੀ ਪੂਰੀ ਇਹ ਵੀ ਦਿਖਾਓ ਨੇੜੇ ਹੋ ਗਏ ਹਾਂਜੀ ਆਹ ਦੇਖੋ ਜੀ ਦੇਖੋ ਥੱਲੇ ਵਾ ਦੇਖੋ ਜੀ ਵੈੜ ਦਾ ਬੜਾ ਸੋਹਣਾ ਲੱਗਾ ਜੀ ਤੇ ਵਿੱਚੇ ਬੱਚਾ ਆ ਗਿਆ ਮਤਲਬ ਕਹਿੰਦਾ ਚੁੱਪਰ ਆ ਗਿਆ ਚੁੱਪਰ ਆ ਗਿਆ ਚੁੱਪਰ ਆ ਗਿਆ ਜੀ ਤੋਰੋ ਜੀ ਵੈੜ ਪੂਰੀ ਰਾਜੀ ਵੈੜ ਹੈ ਜੀ ਪੂਰੀ ਨਿੱਗਰ ਆਹ ਦੇਖੋ ਜੀ देखो जी आ देखो हम तुम आज भी आइडिया ला लो जी कि करना दुद्ध ने ठीक है जी लेवे जेडे तुम पता दुद्ध लेवे लगते जी
ਵੈਸੇ ਤਾਂ ਨਹੀਂ ਹਵਾ ਤਾਂ ਨਹੀਂ ਭਰੀ ਹੁਣ ਬਾਈ ਗੁੱਸੇ ਵੀ ਘਣਾ ਨੇ ਜੇ ਦੁੱਧ ਵਾਲਾ ਤਾਂ ਹੀ ਲੇਵਾ ਐਡਾ ਬਣਿਆ ਕਿ ਨਹੀਂ ਬਾਈ ਜੀ ਪਸ਼ੂ ਕੁਛ ਨਾ ਕੁਛ ਥੱਲੇ ਛੱਡਣਾ ਪੈਂਦਾ ਚਵਾਈ ਦੇ ਟਾਈਮ ਹੀ ਆ ਬਸ ਸਮਝ ਲਓ ਸਵਾ ਕੁ ਪੰਜ ਹੋ ਚੁੱਕੇ ਹੋਣੇ ਮੋੜ ਮੋੜਨ ਦੀ ਲੋੜ ਨਹੀਂ ਜੀ ਜਿਹੜੀ ਮਰਜ਼ੀ ਬੈਠ ਲੈ ਕੇ ਜਾਏ ਇਹ ਤਾਂ ਫਾਰਮਰ ਬੰਦਾ ਜਿਹਨੇ ਨਵਾਂ ਕੰਮ ਕਰਨਾ ਨਵਾਂ ਕੰਮ ਸਟਾਰਟ ਕਰਨਾ ਉਹਦੇ ਵਾਸਤੇ ਇੱਕ ਆਫਰ ਆ ਮੁੱਲ ਬੜੇ ਕਰਦੇ ਹੋ ਕਹੋ ਤੁਹਾਡਾ ਹੱਕ ਬਣਦਾ ਜੋ ਮਰਜ਼ੀ ਕਰੋ ਸਾਨੂੰ ਕੋਈ ਗੁੱਸਾ ਨਹੀਂ ਸਾਨੂੰ ਪਤਾ ਕੀ ਚੀਜ਼ ਆ ਕਿੰਨੇ ਦੀ ਵੇਚਣੀ ਅਸੀਂ ਤਾਂ ਲੈ ਕੇ ਆਏ ਸਾਨੂੰ ਪਤਾ ਅਸੀਂ ਵੇਚ ਲੈ ਕੋਈ ਬੰਦਾ ਉਦੋਂ ਕੰਮ ਕਰਦਾ ਜਦੋਂ ਪਤਾ ਹੁੰਦਾ ਕਿ ਮੈਂ ਕੰਮ ਕਲੀਅਰ ਕਰ ਚੰਗੀ ਸੰਭਾਲ ਕਰ ਸਕੋ ਸਾਈਲੇਜ ਵਾਲੀ ਗਾਵਾਂ ਜੀ ਇਹ ਠੀਕ ਹੈ ਦੁੱਧ ਦਾ ਰਿਕਾਰਡ ਵੀ ਬਹੁਤ ਸੋਹਣਾ ਆਉਂਦਾ ਠੀਕ ਹੈ ਮਤਲਬ ਕੋਈ 35-40 ਲੀਟਰ ਦੁੱਧ ਦੇਣਾ ਜੋ ਐਵੇਂ ਤਾਂ ਕੱਢਣਾ ਨਹੀਂ ਜੀ ਉਹ ਸੰਭਾਲ ਦੇ ਸਿਰ ਤੇ ਕੱਢਣਾ ਜ਼ਰੂਰ ਜਾਣੀ ਕਿ ਆਪਾਂ ਫੀਡ ਪਾਈ ਚੱਲੋ ਤੇ ਦੁੱਧ ਮਿਲ ਜਾਣਾ ਸੰਭਾਲ ਵੀ ਜ਼ਰੂਰੀ ਹੈ ਨਾਲ ਇਹਦਾ ਰਹਿਣਾ ਸਹਿਣਾ ਖਾਣਾ ਇਹਨੇ ਖਾਧਾ ਪੱਠੇ ਖਾਧੇ ਕਿ ਨਹੀਂ ਖਾਧੇ ਪਾਣੀ ਪੀਤਾ ਕਿ ਨਹੀਂ ਪੀਤਾ ਬਾਕੀ ਤੁਸੀਂ ਮੇਰੇ ਨਾਲ ਵੱਧ ਸਮਝਦਾਰ ਆ ਤੋਰ ਲੈ ਜੇ ਮੋੜ ਲਓ ਠੀਕ ਹੈ ਕਿ ਨਹੀਂ ਬਾਈ ਜੀ ਚੰਗੀ ਗਾਂ ਆ ਸੋਹਣੀ ਵੈੜ ਆ ਪੂਰੀ ਬਾਡੀ ਵਾਲੀ ਵੈੜ ਆ ਜੀ ਲੈ ਜਾ ਉੱਥੇ ਲੈ ਚਲੋ ਜੀ ਆ ਦੇਖੋ ਸੰਦੀਪ ਜੀ ਜਦ ਇਹ ਬੱਚੀ ਸੂਗੀ ਨਾ ਹਾਂਜੀ ਹਾਂਜੀ ਕੁਛ ਹੋਰ ਹੀ ਰੰਗ ਹੋਣਗੇ ਮੰਨ ਲਓ ਕਿ ਆ ਆਰਡਰ ਨੂੰ ਕਲੀਅਰ ਇਹਨੇ ਕਵਰਿੰਗ ਕਰਨਾ ਬਿਲਕੁਲ ਬਿਲਕੁਲ ਜੀ ਬਿਲਕੁਲ ਫਿਰ ਜਦੋਂ 20 ਦਿਨ ਬਾਅਦ ਪਸ਼ੂ ਹਾਂਜੀ ਹਾਂਜੀ ਆਪਣੀ ਦੁੱਧ ਦੇ ਚੜ੍ਹਦਾ ਪੀਕ ਲੈਵਲ ਤੇ ਚੱਲਦਾ ਹਨਾ ਹਾਂਜੀ ਹਾਂਜੀ ਫਿਰ ਕੁਛ ਗੱਲਾਂ ਹੋਰ ਕਰ ਜਾਂਦਾ ਫਿਰ ਤਾਂ ਆਰਡਰ ਹੋਰ ਵੀ ਨਿਕਲਦਾ ਸਹੀ ਠੀਕ ਹੈ ਜੀ ਹੱਲੇ ਤਾਂ ਬਣਦੀ ਪਈ ਆ ਕਰਮ ਵਾਲੀ ਸੁੱਖ ਰੱਖੇ ਉਮਰ ਦਵੇ ਰਾਬੇ ਨੂੰ ਇਹੋ ਜਿਹਾ ਜਾਨਵਰ ਵੀਰ ਜੀ ਫਾਰਮ ਵਾਲੇ ਨੂੰ ਸੇਲ ਕਰਕੇ ਕੁਛ ਲੱਭਦਾ ਨੀ ਪਿਆ ਕਿੱਤਾ ਅੰਦਰੋਂ ਕਿੰਨਾ ਤੇ ਝੁਰਦਾ ਪਈ ਸਹੀ ਗੱਲ ਬਾਜੀ ਕੀ ਚੱਕਰ ਹੈ ਜੀ ਇਹ ਮੁਸ਼ਕਲਾਂ ਨੇ ਚੱਕਰ ਸੰਦੀਪ ਜੀ ਪਤਾ ਹੀ ਆ ਕਿ ਫਾਰਮਰ ਦਾ ਨੁਕਸਾਨ ਪਿਛਲੀ ਯਾਰ ਜੋ ਆਪਣੇ ਚੱਲਿਆ ਉਦੋਂ ਬਹੁਤ ਹੋਇਆ ਹੁਣ ਫਾਰਮਾਂ ਦੇ ਖਰਚੇ ਬਹੁਤ ਨੇ ਲੇਬਰ ਦੇ ਖਰਚੇ ਸਾਈਲੇਜ ਦੇ ਖਰਚੇ ਫੀਡ ਦੇ ਖਰਚੇ ਨਹੀਂ ਪੂਰੇ ਹੋ ਰਹੇ ਨਹੀਂ ਹੋ ਰਹੇ ਨਹੀਂ ਫਿਰ ਇਹੋ ਜਿਹਾ ਫਾਰਮਰ ਫਿਰ ਦਿਲ ਸਾਨੂੰ ਪਤਾ ਸੀ ਉਹਨਾਂ ਵਿੱਚ ਦੀ ਵਿਚਰਦੇ ਆ ਉਹਨਾਂ ਨੂੰ ਮਿਲਦੇ ਆ ਬਿਲਕੁਲ ਉਹ ਆਪਣੇ ਦੁੱਖ ਸਾਨੂੰ ਦੱਸਦੇ ਨੇ ਬਿਲਕੁਲ ਦੱਸਦੇ ਸਹੀ ਵੀ ਅਸੀਂ ਇਸ ਮੁਸ਼ਕਲ ਤੋਂ ਗਾਂ ਦੇ ਰਹੇ ਆ ਸਾਨੂੰ ਗਾਂ ਦੇਣ 'ਚ ਅਸੀਂ ਕਦੀ ਨਹੀਂ ਦਿੰਦੇ ਨਹੀਂ ਨਹੀਂ ਸਹੀ ਗੱਲ ਜਿਹਦੀ ਜਾਨ ਸੌਖੀ ਹੋਵੇ ਇਹੋ ਜਿਹਾ ਪਸ਼ੂ ਘਰੋਂ ਕੱਢ ਦੇ ਬਿਲਕੁਲ ਠੀਕ ਹੈ ਜੀ ਹੋਰ ਬਾਜੀ ਫਿਰ ਬਸ ਸੰਦੀਪ ਜੀ ਸ਼ੁਕਰੀਆ ਤੁਹਾਡਾ ਵੀਡੀਓ 'ਚ ਆਉਣ ਲਈ ਤੇ ਕੱਲ੍ਹ ਗਾਈਆਂ ਆਪਣੇ ਕੋਲ ਹੋਰ ਵੀ ਚੰਗੀਆਂ ਸੀਗੀਆਂ ਤੁਹਾਨੂੰ ਕਿਹਾ ਸੀ ਕਿ ਜਾਮ ਕਾਰਨ ਆਪਣਾ ਨਹੀਂ ਖੇਡ ਰਿਹਾ ਆਪਾਂ ਸੁਬਾਹ ਸੀਲ ਕਰਦੇ ਹਾਂ ਹਨਾ ਠੀਕ ਹੈ ਜੀ ਕੋਈ ਗੱਲ ਨਹੀਂ ਸੰਦੀਪ ਜੀ ਤੁਹਾਡੇ ਸੰਯੋਗ ਨਾਲ ਅਸੀਂ ਚੱਲਦੇ ਹਾਂ ਚਲੋ ਐਂ ਰਲ ਮਿਲ ਕੇ ਬਾਜੀ ਇੱਕ ਸਹਾਰਾ ਬਣਿਆ ਕਿ ਨਹੀਂ ਦੇਖੋ ਜੀ ਇੱਕ ਸਾਡੀ ਵਪਾਰ ਟੀਮ ਦੇ ਤੁਸੀਂ ਇੱਕ ਮੰਨ ਲਓ ਕਿ ਇੱਕ ਤੁਸੀਂ ਸਾਡੇ ਥੱਲੇ ਕਾਰ ਹੋ ਕੇ ਸਾਨੂੰ ਦੂਰ ਦੂਰੇ ਤੱਕ ਪਹੁੰਚਾ ਬਿਲਕੁਲ ਬਿਲਕੁਲ ਬਾਜੀ ਘਰੇ ਬੈਠੇ ਬੰਦੇ ਨੂੰ ਪਸ਼ੂ ਮਿਲ ਗਿਆ ਤੇ ਘਰੇ ਬੈਠਾ ਹੀ ਬੰਦਾ ਪਸ਼ੂ ਵੇਚ ਰਿਹਾ ਸਹੀ ਗੱਲ ਬੇਨਤੀ ਇਹ ਕਰਦਾ ਵਪਾਰ ਲੈਂਦੇ ਵੀਰਾਂ ਨੂੰ ਕਿ ਤੁਸੀਂ ਵੀ ਸਾਫ ਸੁਥਰਾ ਕੰਮ ਕਰੋ ਬਿਲਕੁਲ ਜੀ ਕਰੋ ਠੀਕ ਆ ਵਧੀਆ ਕੰਮ ਕਰੋ ਜੀ ਉਹਦੇ ਵਿੱਚ ਸਾਡਾ ਆਪਣਾ ਵੀ ਰੁਜ਼ਗਾਰ ਚੱਲੂਗਾ ਤੇ ਸੰਦੀਪ ਜੀ ਦਾ ਤਾਂ ਚੱਲ ਹੀ ਜਾਣਾ ਅੱਜ ਇੱਥੇ ਨਹੀਂ ਤਾਂ ਕੱਲ ਉੱਥੇ ਚੱਲ ਜੂ ਕਿਉਂਕਿ ਇਹਨਾਂ ਸੰਘਰਸ਼ ਕੀਤਾ ਸਹੀ ਸਹੀ ਗੱਲ ਆਪਾਂ ਅੱਜ ਜੰਮੇ ਆ ਆਪਾਂ ਅੱਜ ਕੰਮ ਕਰ ਰਹੇ ਹਾਂ ਪੁਰਾਣਾ ਕੰਮ ਕਰ ਰਹੇ ਨੇ ਬਿਲਕੁਲ ਠੀਕ ਆ ਕਿੰਨਾ ਕੰਮ ਬਾਈ ਬਾਈ ਜੀ ਪੁਰਾਣਾ ਜੀ ਹਾਂ ਇਹ ਚਿੰਬੇਨਤੀਆਂ ਹੁੰਦੀਆਂ ਨੇ ਕਿ ਬੜੇ ਵੀਰ ਵਪਾਰੀ ਮੇਰੇ ਚੰਗੇ ਨੇ ਸਾਰੇ ਹੀ ਚੰਗੇ ਨੇ ਟੋਟਲ ਮਾੜਾ ਨਹੀਂ ਆਪਾਂ ਕਿਸੇ ਨੂੰ ਕਹਿੰਦੇ ਕਿਉਂਕਿ ਜੋ ਕੰਮ ਕਰ ਰਿਹਾ ਆਪਣੇ ਲੈਵਲ ਤੇ ਕਰ ਰਿਹਾ ਤੇ ਉਹਨੂੰ ਪਤਾ ਮੈਂ ਕਿੰਨਾ ਕਰਨਾ ਪਰ ਬੇਨਤੀ ਹੈ ਕਿ ਉਹ ਦੱਸੋ ਜੋਗ ਕੁਛ ਹੈਗਾ ਸਹੀ ਗੱਲ ਠੀਕ ਹੈ ਜੀ ਹਾਂਜੀ ਤੇ ਬਾਕੀ ਗੱਲ ਇਹ ਆ ਕਿ ਇਹਨਾਂ ਗਾਈਆਂ ਗੁਣੀਆਂ ਦੀ ਗਰੰਟੀ ਗਰੰਟੀ ਆਪਣੀ ਕਿਸੇ ਚੀਜ਼ ਦੀ ਕੋਈ ਨਹੀਂ ਜੀ ਠੀਕ ਹੈ ਜੀ ਕੱਲ ਨੂੰ ਕੋਈ ਕਵੇ ਤੁਸੀਂ ਵੀਡੀਓ 'ਚ ਆਹ ਕੁਛ ਕਿਹਾ ਸੀਗਾ ਮੈਂ ਪਹਿਲਾਂ ਹੀ ਗਿਆ ਵਾ ਕਿ ਇਹਨਾਂ ਦਾ ਕੋਈ ਪਤਾ ਨਹੀਂ ਬਾਈ ਜੀ ਕੀ ਕਰਦੇ ਨਹੀਂ ਕਰ ਸਹੀ ਨਹੀਂ ਪਤਾ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਹਾਂਜੀ ਬੇਨਤੀਆਂ ਇੰਨੀਆਂ ਕੀ ਆ ਕਿ ਜਿੰਨੇ ਬੰਦੇ ਨੇ ਲੈਣੀ ਹੈ ਨਾ ਬਾਈ ਜੀ ਉਹ ਤਾਂ ਇਹੋ ਜਿਹਾ ਮਾਲ ਛੱਡ ਕੇ ਪੈਰ ਪਰਾਣੀ ਹੁੰਦਾ ਹਨਾ ਸਹੀ ਸਹੀ ਠੀਕ ਹੈ ਜੀ ਉਹ ਤਾਂ ਲੈ ਕੇ ਜਾਊਗਾ ਲੈ ਕੇ ਜਾਊਗਾ ਕਿਉਂਕਿ ਹਰ ਬੰਦਾ ਤਲਾਸ਼ ਦੇ ਵਿੱਚ ਚੰਗੀ ਚੀਜ਼ ਦੀ ਤਲਾਸ਼ ਦੇ ਵਿੱਚ ਬੜੇ ਬੰਦੇ ਭੈਣ ਭਰਾ ਬੈਠੇ ਹੁੰਦੇ ਲੈ ਲੈਂਦੇ ਲੈ ਔਰ ਸੰਦੀਪ ਜੀ ਬੜਾ ਧੰਨਵਾਦ ਤੁਹਾਡਾ ਤੁਹਾਡੇ ਬਾਜੀ ਬਹੁਤ ਧੰਨਵਾਦ ਤੁਸੀਂ ਸਾਡੀ ਵਪਾਰ ਲੈਣ ਨੂੰ ਬੜਾ ਵੱਡਾ ਹਲਾਰਾ ਦਿੱਤਾ ਬਿਲਕੁਲ ਤੇ ਬੜੀ ਵੱਡੇ ਪੱਧਰ ਤੇ ਤੁਸੀਂ ਲੈ ਕੇ ਗਏ ਹੋ ਬਿਲਕੁਲ ਬੜੇ ਬੰਦੇ ਰੁਜ਼ਗਾਰ ਤੁਹਾਡੇ ਸਿਰ ਤੋਂ ਗਾ ਰਹੇ ਹਨ ਹਾਂਜੀ ਬਿਲਕੁਲ ਤੇ
ਹੁਣ ਜੇ ਮੰਨੀਏ ਤਾਂ ਇੱਧਰ ਦੂਰ ਨੇੜੇ ਕਈ ਇਹੋ ਜਿਹੇ ਵਪਾਰੀ ਨੇ ਜਿਨ੍ਹਾਂ ਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਕਿ ਕੋਈ ਇੱਥੇ ਬੰਦਾ ਵਪਾਰ ਕਰਦਾ ਕਰਦਾ ਸਹੀ ਗੱਲ ਹੈ ਜੀ ਜਾਂ ਕਰਦਾ ਸੀ ਹਾਂ ਜੀ ਹੁਣ ਤੁਹਾਡੀ ਵੀਡੀਓ ਥਰੂ ਬੜੇ ਬੰਦੇ ਇਹੋ ਜਿਹੇ ਨੇ ਕਿ ਜਿਨ੍ਹਾਂ ਨਵਾਂ ਵਪਾਰ ਸ਼ੁਰੂ ਕਰਕੇ ਆਪਣਾ ਚੰਗਾ ਕੰਮ ਚਲਾ ਰਹੇ ਚਲਾ ਲਿਆ ਜੀ ਚਲਾ ਲਿਆ ਭਾਈ ਜੀ ਬਿਲਕੁਲ ਸਹੀ ਗੱਲ ਆ ਬੇਨਤੀ ਹੈ ਕਿ ਕੰਮ ਕੋਈ ਵੀ ਹੈ ਨਾ ਚੰਗਾ ਕੋਈ ਵੀ ਕਿੱਤਾ ਕਰ ਲਈ ਆਪਾਂ ਦੁਕਾਨਦਾਰੀ ਜਾਂ ਵਪਾਰ ਆ ਹਰ ਕਿੱਤੇ ਦੇ ਵਿੱਚ ਜਿਹੜਾ ਬੰਦਾ ਕਮਾਈ ਕਰ ਰਿਹਾ ਵਪਾਰ ਹੀ ਆ ਵਪਾਰ ਹੀ ਬਿਲਕੁਲ ਜੀ ਉਹਨੇ ਆਪਣੀ ਜਵਾਨ ਦਾ ਰਸ ਤੇ ਆਪਣੇ ਕੰਮ ਦਾ ਖੱਟਿਆ ਕਰਨਾ पिछले बाल कैमरा मार के दिखाई देखो जी ओह भी चेक करो ठीक है जी देखो जे मान के चलो व्यापारी जो कोई फायदा भी होता नुकसान भी होता देखो डिफॉल्टर गावा पईयां पईयां जी अच्छा ये लाइन ही खराब हो गया है जी देखो आ लाइन ही खराब हो चुकी है हाँ जी हाँ आ लाइन ही खराब हो गया ना जी ये लंबे सिर भी है नहीं हाँ जी बेनती है कि व्यापारी का दोष ना कड्या करो हाँ जी हाँ जी हाँ जी बिल्कुल जी बिल्कुल सही सही गल है व्यापारी ना दोष दिया करो कि ताड़ी पशु दिता हो बीमार हो गया है हाँ जी हाँ जी ये साड़ियां जे साडे हाथ च होवे कुछ ते इनां नूं ना ठीक कर लिए वीडियो विच पाईयां सी आपां चंगे रिपोर्ट ले गावां सी पेंती पेंती जाए ते देखो डांडे लई पई है जी इन्ने बैठा दी मेनू कहिंदे कि गां दूध नहीं दे रही गां वापस कर दे मैं क्या कोई दिक्कत नहीं गां दे थाने सही चाहिए ने गां वापस कर दे ठीक है जी नहीं नहीं चलो उन्हां दा भी दोष नहीं अपना भी नहीं मैं ट्रीटमेंट कर चुके हां जी 100 चो 50% इनू फर्क पिया पिया 50 ठीक है जी क्योंकि उन्हां दा भी वस नहीं अपना भी नहीं हुण साडी खुद ही बीमार पई है सही सही गल ठीक है जी ओदू परले बन्ने मैं खराब हो गई बिल्कुल जी बिल्कुल ते ओदू पिछे अपना किन्ना नुकसान होया चलो कोई गल नहीं रखा जी ते बेनती है कि वीर मेरे किस्मत दा कटिया लेना के मौके कहंदे ना उल्लू करे कबल्लियां ते रब सिधियां पावे कई बार सिधियां पई जांदियां ने हां जी हां जी चलो ठीक है भाई जी ते वीडियो बाद में शेयर कर दे जी हां जी सत श्री अकाल।